ਇੰਟਰਸਟ ਦੇ ਉੱਤੇ ਇੰਟਰਸਟ ਵੇਵ ਕਰ ਦਿਓ। ਇਹ ਵੀ ਸਲਾਹ ਨਾਲ ਰਿਮਾਈਂਡ ਕਰਵਾਈ ਜਾਈਏ, ਇਹ ਵੀ ਸਲਾਹ ਦਿੱਤੀ ਸਲਾਹ ਆ ਕਿ ਕ੍ਰਿਸਟੋਫਰ ਫਰੀਲੈਂਡ ਨੇ ਦਿੱਤੀ ਆ ਲੈਂਡਰਸ ਨੂੰ ਫॉर ਵਲਨਰੇਬਲ ਬੋਰਰਸ ਕਿਨਾਂ ਨੂੰ ਜੈਨੂਇਨ ਪ੍ਰੋਬਲਮ ਅੱਜ ਕਿ ਪਲੀਜ਼ ਇੰਟਰਸਟ ਦੇ ਉੱਤੇ ਇੰਟਰਸਟ ਨਾ ਚਾਰਜ ਕਰੋ, ਉਹ ਸਾਰਾ ਵੇਵ ਕਰੋ। ਆਲਰੇਡੀ ਦੇ ਆਰ ਫਾਲਿੰਗ ਬਿਹਾਈਂਡ ਇਨ ਪੇਮੈਂਟਸ, ਆਲਰੇਡੀ ਕੱਲ੍ਹ ਇੰਟਰਸਟ ਦੇ ਰਹੇ ਆ, ਉਹ ਮੌਰਗੇਜ ਦਾ ਕੁਝ ਦੇ ਹੀ ਨਹੀਂ ਰਹੇ ਪ੍ਰਿੰਸੀਪਲ, ਅਤੇ ਹੁਣ ਉਹਦੇ ਉੱਤੇ ਤੁਸੀਂ ਉਹਨਾਂ ਨੂੰ ਇੰਟਰਸਟ ਚਾਰਜ ਕਰੇ, ਕਹਿੰਦੇ ਵੇਵ ਦੈਟ। ਇਹ ਗੱਲਾਂ ਸੁਣਨ ਨੂੰ ਸਾਰੀਆਂ ਵਧੀਆ ਲੱਗਦੀਆਂ ਨੇ, ਪਰ ਮੈਨੂੰ ਇਉਂ ਲੱਗਦਾ ਵੀ ਜਿਵੇਂ ਕ੍ਰਿਸਟੀਆ ਫਰੀਲੈਂਡ ਨੇ ਸਾਡੇ ਨਾਲ ਮਜ਼ਾਕ ਕੀਤਾ ਹੋਇਆ। ਸਰਕਾਰ ਥੋੜ੍ਹਾ ਜਿਹਾ ਮੈਸੇਜ ਦੇਵੇ, ਜਿਨ੍ਹਾਂ ਨੇ ਫੇਕ ਡਾਕੂਮੈਂਟ ਬਣਾਏ ਨੇ ਉਹਨਾਂ ਦੀ ਹੁਣ ਪੜਤਾਲ ਹੋਏਗੀ। ਹਾਂ, ਉਹ ਤੇ ਕਰਦੇ ਨਹੀਂ। ਇੱਥੋਂ ਇਹ ਵੀ ਪਤਾ ਲੱਗਦਾ ਵੀ ਜਿਹੜੇ ਬੰਦੇ ਉੱਤੇ ਬੈਠੇ ਨੇ ਨਾ ਸਰਕਾਰਾਂ 'ਚ, ਬਿਊਰੋਕਰੈਟਸ ਬਣਾਉਣ ਵਾਲੇ ਇਹ ਡਾਕੂਮੈਂਟ, ਉਹਨਾਂ ਦਾ ਜੋ ਸਾਡੀ ਇੱਥੇ ਗਰਾਊਂਡ ਰਿਐਲਿਟੀ ਹੈ ਉਹਦੇ ਨਾਲ ਕੋਈ ਕਨੈਕਸ਼ਨ ਨਹੀਂ। ਗੁੱਡ ਮਾਰਨਿੰਗ ਟੋਰਾਂਟੋ, ਤੁਸੀਂ ਸੁਣ ਰਹੇ ਹੋ ਜੀ 9:08 ਹੋ ਗਏ ਨੇ, ਅਤੇ ਹੁਣ ਅਸੀਂ ਗੱਲਬਾਤ ਜੋ ਕਰਨੀ ਹੈ ਪਿਛਲੇ ਮੌਰਗੇਜ ਦੀ ਅਸੀਂ ਗੱਲਬਾਤ ਕਰਦੇ ਹੀ ਹਾਂ ਕਿ ਮੌਰਗੇਜ ਪੇਮੈਂਟਸ ਕਿਵੇਂ ਇਸ ਵੇਲੇ ਸਭ ਤੋਂ ਵੱਡੀ ਕਨੇਡੀਅਨ ਸਿਰਦਰਦੀ ਹੈ। ਪਿਛਲੇ ਕਈ ਡੈਕੇਡਸ 'ਚ ਅਸੀਂ ਜੇ ਦੇਖੀਏ, ਇਸ ਵੇਲੇ ਸਭ ਤੋਂ ਵੱਧ ਸਿਰਦਰਦ ਜੇ ਕਨੇਡੀਅਨ ਨੂੰ ਹੋ ਰਿਹਾ, ਅਤੇ ਉਹਨਾਂ ਦੇ ਮੌਰਗੇਜ ਪੇਮੈਂਟਸ ਕਰਕੇ ਹੁੰਦਾ। ਅਤੇ ਜਿਹੜੀ ਫਾਲ ਇਕਨੋਮਿਕ ਸਟੇਟਮੈਂਟ ਹੈ, ਇਹਦੇ 'ਚ ਕੁਛ ਚੇਂਜਸ ਕਰਨ ਦਾ ਐਲਾਨ ਫੈਡਰਲ ਗੌਰਮੈਂਟ ਨੇ ਕੀਤਾ। ਅਤੇ ਜਦੋਂ ਅਸੀਂ ਗੱਲ ਵੀ ਕਰ ਰਹੇ ਸੀ, ਜਿਹੜੇ ਫੈਡਰਲ ਫਾਈਨਾਂਸ ਮਿਨਿਸਟਰ, ਉਹਨਾਂ ਨੇ ਵੀ ਕੁਛ ਗੱਲਾਂ ਨੂੰ ਹਾਈਲਾਈਟ ਕੀਤਾ ਸੀ। ਅਤੇ ਕਿਹੜੀਆਂ ਚੇਂਜਸ ਕੀਤੀਆਂ ਗਈਆਂ ਨੇ, ਜਿਹਦੇ ਬਾਰੇ ਸਰਕਾਰ ਇਹ ਦਾਅਵਾ ਕਰ ਰਹੀ ਹੈ ਕਿ ਉਹ ਜਿਹੜੇ ਹੋਮ ਓਨਰਸ ਨੇ ਉਹਨਾਂ ਨੂੰ ਰਾਹਤ ਦੇ ਸਕਦੀਆਂ ਨੇ ਜਾਂ ਰਾਹਤ ਦੇਣ ਵਾਸਤੇ ਲਿਆਂਦੀਆਂ ਗਈਆਂ ਨੇ, ਉਹਨਾਂ ਬਾਰੇ ਅੱਜ ਅਸੀਂ ਡਿਸਕਸ ਕਰਾਂਗੇ ਕਿ ਫਾਲ ਇਕਨੋਮਿਕ ਸਟੇਟਮੈਂਟ ਜਿਹੜੀਆਂ ਚੇਂਜਸ ਸਰਕਾਰ ਕਹਿੰਦੀ ਹੈ ਕਿ ਅਸੀਂ ਕੀਤੀਆਂ ਨੇ। ਅਤੇ ਗੱਲਬਾਤ ਕਰਨ ਲਈ ਅਸੀਂ ਬੇਨਤੀ ਕੀਤੀ ਹੈ, ਸਾਡੇ ਨਾਲ ਅੰਮ੍ਰਿਤਾ ਭੋਗਲ ਨੇ, ਮੌਰਗੇਜ ਸੈਕਟਰ 'ਚ ਹੀ ਕੰਮ ਕਰਦੇ ਨੇ ਪਿਛਲੇ ਲੰਬੇ ਸਮੇਂ ਤੋਂ। ਅਤੇ ਅੰਮ੍ਰਿਤਾ ਜੀ, ਬਹੁਤ ਬਹੁਤ ਤੁਹਾਡਾ ਸਵਾਗਤ। ਨੇੜੇ ਹੋ ਜਾਓ ਜਰਾ। ਹਾਂਜੀ, ਸਤਿ ਸ਼੍ਰੀ ਅਕਾਲ ਸਰ, ਆਪਣੇ ਲਿਸਨਰਸ ਨੂੰ ਵੀ ਅਤੇ ਤੁਹਾਨੂੰ ਵੀ ਸ਼ਮੀਲ ਜੀ। ਅਤੇ ਜਿਹੜਾ ਇੱਕ ਤਾਂ ਗਾਈਡਲਾਈਨਸ ਦੀ ਗੱਲ ਕੀਤੀ ਹੈ, ਚਾਰਟਰ, ਹਾਂਜੀ, ਅਤੇ ਕੀ ਹੈ ਉਹਦੇ 'ਚ, ਕੀ ਅਸਲ ਦੇ 'ਚੋਂ ਕਿਵੇਂ ਕੀ ਚੇਂਜਸ ਲਿਆਏਗਾ ਉਹ? ਓਕੇ, ਕੇਰੀ ਕ੍ਰਿਸਟੀ ਫਰੀਲੈਂਡ ਨੇ ਫਾਲ ਸਟੇਟਮੈਂਟ 'ਚ ਮੌਰਗੇਜ ਚਾਰਟਰ ਦਾ ਪ੍ਰਪੋਜ਼ ਕੀਤਾ ਹੈ। ਆਪਾਂ ਪਹਿਲਾਂ ਇੱਕ ਚੀਜ਼ ਜ਼ਰੂਰ ਸਮਝੇ ਕਿ ਦਿਸ ਇਜ਼ ਨੋਟ ਅ ਰੈਗੂਲੇਸ਼ਨ, this is just an expectation that they've given banks to follow. ਆ ਕੋਈ law ਨਹੀਂ ਹੈ ਕਿ banks have to do it, ਪਰ ਆ ਕਹਿ ਰਿਹਾ ਕਿ ਅਸੀਂ ਤੁਹਾਨੂੰ ਪ੍ਰਪੋਜ਼ ਕਰ ਰਹੇ ਕਿ ਤੁਸੀਂ ਆਹ ਚੇਂਜਿਸ, ਸਲਾਹ ਦਿੱਤੀ ਹੈ ਕਿ ਮੰਨਣ ਨਾ ਮੰਨਣ ਉਹਨਾਂ ਦੀ ਮਰਜ਼ੀ। ਸੋ ਆ ਜ਼ਰੂਰ ਆਪਾਂ ਸਮਝੇ ਕਿ ਆਹ ਮੈਂਡੇਟਰੀ ਨਹੀਂ ਆ ਫॉर ਬੈਂਕਸ। ਓਕੇ, ਇਨ ਟਰਮਸ ਆਫ ਮੌਰਗੇਜ ਇਹਦੇ ਵਿੱਚ 6 ਮੇਨ ਚੀਜ਼ਾਂ ਆ ਕਿ ਉਹਨਾਂ ਨੇ ਪ੍ਰਪੋਜ਼ ਕੀਤੀਆਂ ਆ ਫॉर ਬੈਂਕਸ ਟੂ ਹੈਲਪ। ਇੱਕ ਹੋਰ ਚੀਜ਼ ਸ਼ਮੀਲ ਜੀ ਕਿ ਆਪਾਂ ਜ਼ਰੂਰ ਸਮਝੇ ਕਿ ਆਹ ਕਿਹੜੀ ਚੇਂਜਿਸ ਉਹ ਲੈ ਕੇ ਆਏ ਆ, ਇਟ ਇਜ਼ ਟੂ ਹੈਲਪ ਵਲਨਰੇਬਲ ਬੋਰਰਸ। ਉਹ ਬੋਰਰਸ ਕਿੰਨਾਂ ਨੂੰ ਪ੍ਰੋਬਲਮ ਆ ਸਾਰਿਆਂ ਵਾਸਤੇ ਨਹੀਂ ਆ, ਸਾਰੇ ਹੋਮ ਓਨਰਸ ਵਾਸਤੇ ਨਹੀਂ ਆ, ਸਾਰੇ ਕਿੰਨਾਂ ਕੋਲ ਮੌਰਗੇਜਿਸ ਆ ਉਹਨਾਂ ਵਾਸਤੇ ਨਹੀਂ ਆ, ਕਿੰਨਾਂ ਨੂੰ ਜੈਨੂਇਨ ਪ੍ਰੋਬਲਮ ਆ ਉਹਨਾਂ ਵਾਸਤੇ ਆ। ਪਰ ਉਸ ਤੋਂ ਪਹਿਲਾਂ ਤਾਂ ਅਸੀਂ ਬਾਕੀਆਂ ਨੇ ਜਾ ਕੇ ਇਹਨੂੰ ਯੂਜ਼ ਕਰਨ ਦੀ ਕੋਸ਼ਿਸ਼ ਕਰਨੀ ਤਾਂ ਹੀ ਗੜਬੜ ਹੁੰਦੀ ਨਾ ਹਰ ਚੀਜ਼। ਦੈਟਸ ਵਾਈ ਮੈਂ ਆਹ ਜ਼ਰੂਰ ਐਮਫਸਾਈਜ਼ ਕਰੀ, ਸਾਰਿਆਂ ਵਾਸਤੇ ਨਹੀਂ ਆ ਵਲਨਰੇਬਲ ਜਾਂ ਕਿੰਨਾਂ ਨੂੰ ਜੈਨੂਇਨ ਪ੍ਰੋਬਲਮ ਆ ਮੌਰਗੇਜਿਸ 'ਚ। ਓਕੇ, ਪਰ ਅਸੀਂ ਆਏ ਉੱਥੋਂ ਆਏ ਜਿੱਥੇ ਪਿੰਡ 'ਚ ਜਦੋਂ ਗਵਰਨਮੈਂਟ ਆਫ ਇੰਡੀਆ ਨੇ ਪੀਲੇ ਕਾਰਡ ਬਣਾਏ ਸੀ ਪਾਵਰਟੀ, ਬਿਲੋ ਪਾਵਰਟੀ ਲਾਈਨ ਵਾਲਿਆਂ ਵਾਸਤੇ, ਉਹ ਗਰੀਬਾਂ ਨੂੰ ਤਾਂ ਵਿਚਾਰਿਆਂ ਨੂੰ ਪੀਲੇ ਕਾਰਡ ਭਾਵੇਂ ਮਿਲਦੇ ਸੀ ਭਾਵੇਂ ਨਹੀਂ ਮਿਲਦੇ ਸੀ, ਜਿਹੜੇ ਪਿੰਡ 'ਚ ਖਾਂਦੇ ਪੀਂਦੇ ਪਰਿਵਾਰ ਹੁੰਦੇ ਨੇ ਉਹਨਾਂ ਨੇ ਜ਼ਰੂਰ ਲਿਆ ਹੁੰਦਾ ਸੀ ਉਹ। ਦਿਸ ਇਜ਼ ਵਾਈ ਕਿ ਆਪਾਂ ਆ ਜ਼ਰੂਰ ਐਮਫਸਾਈਜ਼ ਕਰੀਏ ਕਿ ਲੈਟਸ ਲੀਵ ਦਿਸ ਫॉर ਪੀਪਲ ਕਿ ਰੀਅਲੀ ਸੱਚੀ ਕਿਹੜੇ ਫਸੇ ਹੋਇਆ, ਕਿ ਇਹਨਾਂ ਨੂੰ ਜੈਨੂਇਨ ਪ੍ਰੋਬਲਮ, ਕਿਹਨਾਂ ਕੋਲ ਪੇਮੈਂਟਸ ਨਹੀਂ ਹੋ ਰਹੀਆਂ, ਕਿਹਨਾਂ ਨੂੰ ਆਪਣੇ ਕਾਰ ਵੇਚਣੇ ਪੈ ਰਿਹਾ, ਉਹਨਾਂ ਵਾਸਤੇ ਆਹ। ਓਕੇ ਓਕੇ, ਚਲੋ ਇਹ ਅਸੀਂ ਰਿਮਾਈਂਡ ਹੀ ਕਰਵਾ ਸਕਦੇ ਹਾਂ। ਹਾਂਜੀ, ਓਕੇ, ਸੋ ਦ ਫਸਟ ਚੀਜ਼ ਕਿਹੜੇ ਉਹਨਾਂ ਨੇ ਕਿਹਾ ਆ, ਅਲਾਉ ਟੈਂਪਰਰੀ ਐਕਸਟੈਂਸ਼ਨ ਐਂਡ ਐਮੋਰਟਾਈਜ਼ੇਸ਼ਨ। ਉਹਦਾ ਕੀ ਮਤਲਬ ਹੋਇਆ ਕਿ ਅੱਜ ਤੁਹਾਨੂੰ ਡਿਫਿਕਲਟੀ ਆ ਪੇਮੈਂਟਸ 'ਚ, ਤੁਸੀਂ ਜਦੋਂ ਮੌਰਗੇਜ ਲਿੱਤੀ ਸੀ 30 ਸਾਲ ਦੀ ਐਮੋਰਟਾਈਜ਼ੇਸ਼ਨ ਲਿੱਤੀ ਸੀ, ਤੁਹਾਨੂੰ 5 ਸਾਲ ਹੋ ਗਏ, ਉਦੋਂ ਤੁਹਾਡਾ ਰੇਟ ਸੀਗਾ 2-3%, ਅੱਜ ਤੁਹਾਡਾ ਰੇਟ 6-6.5, ਅਤੇ ਓਬਵੀਅਸਲੀ ਤੁਹਾਡੀ ਪੇਮੈਂਟਸ ਵੱਧ ਗਿਆ ਆ। ਉਹ ਕੀ ਕਹਿ ਰਹੇ ਕਿ ਅਲਾਓ ਉਹਨਾਂ ਨੂੰ ਟੂ ਐਕਸਟੈਂਡ ਦੀ ਐਮੋਰਟਾਈਜ਼ੇਸ਼ਨ, ਕਿ ਉਹਨਾਂ ਦੀ ਪੇਮੈਂਟ ਘੱਟ ਜਾਵੇ। ਬਿਕੋਜ਼ ਜੋ ਤੁਹਾਡੀ ਐਮੋਰਟਾਈਜ਼ੇਸ਼ਨ ਘੱਟ ਜਾਂਦੀ, ਕਿਤੇ 25 ਸਾਲ ਜਾਂ ਕਿਤੇ 22 ਸਾਲ, ਹੁਣ ਤੁਸੀਂ ਵਾਪਸ 30 ਸਾਲ 'ਤੇ ਚਲ ਜਾਂਦੇ ਆ, ਅਲਾਓ ਦੈਮ ਵਿਦਾਊਟ ਐਨੀ ਪੈਨਲਟੀਜ਼ ਔਰ ਫੀ ਟੂ ਐਕਸਟੈਂਡ ਦੀ ਐਮੋਰਟਾਈਜ਼ੇਸ਼ਨ, ਕਿ ਪੇਮੈਂਟ ਘੱਟ ਜਾਵੇ ਅਤੇ ਦੇ ਕੈਨ ਸਟਿਲ ਅਫੋਰਡ ਟੂ ਮੇਕ ਦ ਪੇਮੈਂਟਸ।
That is the first thing they have proposed. Okay. Second cheese is ke waive any cost or fees that would be typically charged for a mortgage relief. ਉਹਦਾ ਕੀ ਮਤਲਬ ਕਿ ਅੱਜ ਸਪੋਜ਼ ਕਰੋ ਕਿ ਤੁਸੀਂ ਬੈਂਕ ਕੋਲ ਗਏ ਕਿ ਤੁਸੀਂ ਕਹਿੰਦੇ ਕਿ ਪਲੀਜ਼ ਮੈਨੂੰ ਪ੍ਰੋਬਲਮ ਆ ਪੇਮੈਂਟ ਦੀ ਆਈ ਕਾਂਟ ਕਿ ਦੇ ਗਿਵ ਯੂ ਸਕਿਪ ਅ ਪੇਮੈਂਟ ਤੇ ਉਹ ਸਕਿਪ ਅ ਪੇਮੈਂਟ ਤੁਹਾਨੂੰ ਦੇ ਦਿੰਦੇ ਤੇ ਉਹਦੀ ਵਨ ਟਾਈਮ ਫੀ ਹੁੰਦੀ ਹੈ $150 ਦੀ ਦੇ ਸ਼ੁੱਡ ਵੇਵ ਦੋਜ਼ ਫੀ ਐਨੀ ਫੀ ਤੁਹਾਨੂੰ ਦੇ ਚਾਰਜ ਟੂ ਰਿਲੀਵ ਯੂ ਕਿ ਤੁਹਾਨੂੰ ਮਦਦ ਕਰ ਰਿਹਾ ਤੁਹਾਨੂੰ ਚਾਰਜ ਕਰ ਰਿਹਾ ਦੇ ਸ਼ੁੱਡ ਐਲੀਮੀਨੇਟ ਦੋਜ਼ ਚਾਰਜਸ ਬਿਕੋਜ਼ ਇੱਕ ਹੱਥ ਤੇ ਉਹ ਕਹਿੰਦੇ ਤੁਸੀਂ ਮਦਦ ਵੀ ਕਰ ਰਹੇ ਪਰ ਉਹਦੇ ਤੁਸੀਂ ਕਾਸਟ ਵੀ ਲਾ ਰਹੇ ਉਹ ਨਾ ਲਾਓ ਓਕੇ ਥਰਡ ਚੀਜ਼ ਕੀ ਹੈ ਵਿਚ ਸਭ ਤੋਂ ਜ਼ਿਆਦਾ ਕੁਐਸਚਨਸ ਆ ਰਿਹਾ ਇਹਦੇ ਤੇ ਕਿ ਇੰਸ਼ੋਰਡ ਮੌਰਗੇਜਿਸ ਤੇ exempt the stress test when requalifying or switching. Okay, ਇਹਦਾ ਆ ਮਤਲਬ ਨਹੀਂ ਆ ਕਾਫੀ ਕਲਾਇੰਟਸ ਨੇ ਮੈਨੂੰ ਫੋਨ ਕੀਤਾ ਕਾਫੀ ਲਿਸਨਰਸ ਵੀ ਫੋਨ ਕਰਦੇ ਕਿ ਮੈਂ ਸੁਣਿਆ ਕਿ ਸਟ੍ਰੈਸ ਟੈਸਟ ਐਲੀਮੀਨੇਟ ਕਰ ਰਿਹਾ ਦੈਟ ਇਜ਼ ਨਾਟ ਟਰੂ ਸ਼ਮੀਲ ਜੀ ਆਪਾਂ ਆਹ ਜ਼ਰੂਰ ਚੰਗੀ ਤਰ੍ਹਾਂ ਸਮਝੇ ਕਿ ਲੈਟਸ ਸੇ ਤੁਸੀਂ ਕਾਰ ਲਿੱਤਾ ਸੀਗਾ ਇੰਸ਼ੋਰਡ ਦਾ ਮਤਲਬ ਕਿ ਤੁਸੀਂ ਲੈਸ ਦੈਨ 20% ਡਾਊਨ ਕੀਤੀ ਸੀ ਮੌਰਗੇਜ ਤੇ ਨਾਲ ਇੰਸ਼ੋਰੈਂਸ ਲਈ ਸੀ ਤੇ ਤੁਹਾਨੂੰ ਇੰਸ਼ੋਰੈਂਸ ਲੈਣੀ ਪਈ ਇੰਸ਼ੋਰੈਂਸ ਪ੍ਰੀਮੀਅਮ 25 ਸਾਲ ਦੀ ਮੌਰਗੇਜ ਹੁੰਦੀ ਆ ਆਲਵੇਜ਼ 25 ਸਾਲ ਦੀ ਐਮਰਟਾਈਜ਼ੇਸ਼ਨ ਉੱਤੋਂ ਤੋਂ ਜ਼ਿਆਦਾ ਤੁਸੀਂ ਇੰਸ਼ੋਰਡ ਨਹੀਂ ਲੈ ਸਕਦੇ ਹੁਣ ਤੁਹਾਨੂੰ ਅੱਜ ਤੁਸੀਂ ਲਿੱਤੀ ਸੀਗੀ 6% ਤੇ 5.5 ਤੇ ਤੁਹਾਡੀ ਹੁਣ ਰੀਨਿਊਅਲ ਆ ਜਾਂਦੀ ਆ ਅੱਜ ਤੁਸੀਂ ਬੈਂਕ ਏ ਨਾਲ ਆ ਅੱਜ ਤੁਸੀਂ ਬੈਂਕ ABC ਕੋਲ ਜਾ ਰਹੇ ਆ when you move from one bank to another refinance ne you're just switching the lender you don't need to requalify meaning ਤੁਹਾਡਾ stress test ਵਾਪਸ ਨਹੀਂ ਹੋ ਗਿਆ ਉਦੋਂ ਤੁਹਾਡਾ ਰੇਟ 6% ਸੀ ਅੱਜ ਤੁਹਾਨੂੰ 5.5 ਤੇ they will qualify you at 5.5% not 5.5 plus 2 they will qualify you at 5 and ਕਿਹੜਾ contract rate ਆ ਕਿਹੜਾ ਰੇਟ ਤੁਹਾਨੂੰ ਬੈਂਕ ਦੇ ਰਿਹਾ ਆ ਉਹੀ ਰੇਟ ਤੇ ਤੁਹਾਨੂੰ ਕੁਆਲੀਫਾਈ ਕਰਨਗੇ not plus 2%. ਦੁਬਾਰਾ ਦੱਸੋ ਮੰਨ ਲਿਆ ਪਹਿਲਾਂ ਤਾਂ ਰੇਟ 2% ਸੀ ਹਾਂਜੀ ਉਹ ਹੁਣ ਰਿਨਿਊਅਲ ਤੇ ਆਏ ਉਦੋਂ ਕੀ ਹੋਏਗਾ ਹੁਣ ਤੁਸੀਂ ਰਿਨਿਊਅਲ ਤੇ either you carry on with the current lender nothing ਅੱਜ ਦੇ ਰੇਟ ਤੇ ਔਰ ਤੁਸੀਂ ਕਹਿੰਦੇ ਨਹੀਂ ਮੈਨੂੰ ਦੂਸਰਾ ਬੈਂਕ ਦੇ ਰਿਹਾ at a better rate ਹੁਣ ਟਿਪਿਕਲੀ ਜਦੋਂ ਆਪਾਂ ਦੂਜੇ ਬੈਂਕ ਕੋਲ ਜਾਂਦੇ ਆਪਾਂ ਨੂੰ ਰੀਕੁਆਲੀਫਾਈ ਕਰਨਾ ਪੈਂਦਾ at contract rate plus 2% correct ਹਾਂਜੀ ਜੋ ਅੱਜ ਦਾ ਰੇਟ 5.5 ਆ ਤੇ will qualify you at 7.5 ਹੁਣ ਉਹ ਤੁਹਾਨੂੰ 5.5 ਤੇ ਹੀ ਰੀਕੁਆਲੀਫਾਈ ਕਰਨਗੇ ਓਕੇ ਸਟ੍ਰੈਸ ਟੈਸਟ ਇਜ਼ ਜਿਸ ਰੇਟ ਐਲੀਮੀਨੇਟਡ ਤੇ ਤੁਸੀਂ ਪਹਿਲਾਂ ਲੈ ਰਹੇ ਸੀ ਕਿਸੇ ਬੈਂਕ ਮੰਨ ਲਿਆ A ਤੋਂ ਹਾਂਜੀ ਤਾਂ B ਬੈਂਕ ਵੀ ਤੁਹਾਨੂੰ ਉਸੇ ਲਈ ਕੁਆਲੀਫਾਈ ਕਰੇਗਾ ਹਾਂਜੀ ਕਰਨਾ ਪਏਗਾ ਉਹਨੂੰ ਹਾਂਜੀ but ਇੱਕ ਚੀਜ਼ you cannot extend amortization you cannot remove equity ਉਹੀ terms ਚੱਲਣਗੀਆਂ but at the rate that bank is offering okay so meaning stress test ਇਹਦੇ ਵਿੱਚ eliminate ਹੋ ਰਿਹਾ ਹੈ and important ਚੀਜ਼ ਇਹਦੇ ਵਿੱਚ ਆਹ insured mortgages ਵਾਸਤੇ ਆ ਕੱਲਾ not conventional ਕਿਹਨਾਂ ਨੇ mortgages ਲਿੱਤੀਆਂ ਸੀ with down payment of less than 20 okay ਅਮ੍ਰਿਤਾ ਜੀ ਤੁਸੀਂ 2-3 ਜਿਹੜੀਆਂ ਪ੍ਰਪੋਜ਼ਲਸ ਨੇ ਜਾਂ ਸਲਾਹਾਂ ਕਹੂੰਗਾ ਮੈਂ ਤੇ ਸਲਾਹਾਂ ਨੇ ਉਹਨਾਂ ਦੀ ਗੱਲ ਕੀਤੀ ਹੈ ਹੋਰ ਇਸ ਤੋਂ ਬਿਨਾਂ ਕੀ ਆ ਹੋਰ ਇਹਦੇ 'ਚ ਹਾਂਜੀ ਹੁਣ ਆਪਾਂ 3 ਕਵਰ ਕਰ ਲਿਆ ਆਪਾਂ ਐਮਰਟਾਈਜ਼ੇਸ਼ਨ ਐਕਸਟੈਂਡਿੰਗ ਐਮਰਟਾਈਜ਼ੇਸ਼ਨ ਕਵਰ ਕਰ ਲਿਆ ਆਪਾਂ ਕਰ ਲਿਆ ਕਿ ਵੇਵ ਕਰੋ ਫੀਸ ਕਿਹੜੀ ਤੁਸੀਂ ਚਾਰਜ ਕਰ ਰਹੇ ਟੂ ਹੈਲਪ ਥਰਡ ਚੀਜ਼ ਆਪਾਂ ਕਿਹਾ ਕਿ ਇੰਸ਼ੋਰਡ ਮੌਰਗੇਜਿਸ ਜਦੋਂ ਸਵਿਚ ਕਰਦੇ ਆ ਕਿ ਸਟ੍ਰੈਸ ਟੈਸਟ ਐਲੀਮੀਨੇਟ ਹੋ ਚੁੱਕਾ ਹੁਣ ਚੌਥੀ ਚੀਜ਼ ਆ ਹੈ banks should reach out to their clients at least 4 to 6 months before their renewal ਦੇਖੋ already banks reach out ਕਰਦੇ normally 3 ਮਹੀਨੇ ਪਹਿਲਾਂ ਕਰ ਉਹ ਕਹਿੰਦੇ ਕਿ ਹੁਣ ਤੁਸੀਂ ਟਰਾਈ ਕਰੋ ਕਿ 6 ਮਹੀਨੇ ਪਹਿਲਾਂ ਕਿਉਂ ਕਿ ਇੱਕਦਮ ਕਲਾਇੰਟ ਨੂੰ ਸ਼ੌਕ ਨਾ ਲੱਗੇ ਕਿ ਸਾਡੀਆਂ ਪੇਮੈਂਟਸ ਇੱਕਦਮ ਵੱਧ ਗਿਆ ਕਿ ਉਹ ਵੀ ਪਲਾਨ ਕਰ ਸਕਣ ਓਕੇ ਕਿ ਹੁਣ ਸਾਡੇ ਕੋਲ 3 ਗੱਡੀਆਂ ਆ ਕੈਨ ਵੀ ਡੂ ਵਿਥ 2 ਕਾਰਸ ਕਿ ਉਹ ਖਰਚਾ ਆਪਦਾ ਕਿੱਦਾਂ ਘਟਾ ਸਕਦੇ ਆ ਜਾਂ ਉਹ ਕੀ ਕਰ ਸਕਦੇ ਆ ਆਪਦੀ ਪੇਮੈਂਟਸ ਨੂੰ ਅਫੋਰਡ ਕਰਨ ਨੂੰ ਆ ਤਾਂ ਕਲਾਇੰਟਸ ਨੂੰ ਵੀ ਬੇਨਤੀ ਹੈ ਕਿ ਤੁਸੀਂ ਵੀ ਤੁਹਾਨੂੰ ਪਤਾ ਹੋਣਾ ਚਾਹੀਦਾ ਕਿ ਸਾਡੀ ਮੌਰਗੇਜ ਹੁਣ 4-5-6 ਮਹੀਨੇ ਰਹਿ ਗਿਆ ਤੁਸੀਂ ਵੀ ਰੀਚ ਆਊਟ ਕਰੋ ਬੈਂਕਸ ਨੂੰ ਸਾਡੇ ਪ੍ਰੋਫੈਸ਼ਨਲਸ ਨੂੰ ਕਿ ਵਾਟ ਕੈਨ ਵੀ ਐਕਸਪੈਕਟ ਸਾਡੀ ਪੇਮੈਂਟ ਕੀ ਹੋਊਗੀ ਅਸੀਂ ਕੀ ਕਰ ਸਕਦੇ ਹਾਂ ਟੂ ਅਫੋਰਡ ਆਰ ਪੇਮੈਂਟਸ ਕਿੱਦਾਂ ਅਸੀਂ ਪੇਮੈਂਟਸ ਲੋਅਰ ਕਰ ਸਕਦੇ ਹਾਂ
ਤੁਸੀਂ ਵੀ ਆਪਦੀ ਡਿਊ ਡਿਲੀਜੈਂਸ ਜ਼ਰੂਰ ਕਰੋ ਐਜ਼ ਕਲਾਇੰਟਸ ਡੋਂਟ ਓਨਲੀ ਵੇਟ ਕਿ ਲੈਂਡਰ ਸਾਨੂੰ ਫੋਨ ਕਰਨਗੇ ਹੁਣ ਦੇਖੋ ਭਾਜੀ ਕਿੰਨਾ ਕੋਲ 20 ਲੈਂਡਰ ਸੀਗੇ ਕਿਹੜੇ ਐਕੁਇਟੇਬਲ ਹੋਮ ਟਰਸਟ ਦੇ 20 ਲੈਂਡਰਸ ਕੋਲ ਗਏ ਸੀਗੇ ਉਹਨਾਂ ਦੇ ਰੇਟ 2 ਸਾਲ ਪਹਿਲਾਂ 3.5 ਤੇ ਸੀਗੇ ਜਦੋਂ ਇਹ ਬੈਂਕ ਦੇ ਰੇਟ 1.5 ਤੇ ਸੀ ਅੱਜ ਉਹਨਾਂ ਦੇ ਰੇਟ 8% ਤੇ ਆ ਉਹਨਾਂ ਨੂੰ ਸਭ ਤੋਂ ਜ਼ਿਆਦਾ ਸ਼ੌਕ ਲੱਗ ਰਿਹਾ ਸੋ ਆਹ ਸਾਰਿਆਂ ਵਾਸਤੇ ਕਿ 5-6 ਮਹੀਨੇ ਪਹਿਲਾਂ ਪਲੀਜ਼ ਸਟਾਰਟ ਆਪਦੀ ਪਲੈਨਿੰਗ ਕਰੋ ਜੋ ਲੈਂਡਰ ਹੈਜ਼ ਨਾਟ ਰੀਚਡ ਆਊਟ ਟੂ you reach out to them or you reach out to a professional ਤੇ ਪੁੱਛੋ ਕਿ ਅਸੀਂ ਕੀ ਕਰ ਸਕਦੇ ਹਾਂ ਸਾਡੀ ਕੀ ਆਪਸ਼ਨਸ ਆ ਓਕੇ ਨੰਬਰ ਕਿਹੜਾ ਆਪਾਂ 5th ਆ ਕਿ waive interest on interest when your current mortgage payment fails to cover interest payment ਇਹਦਾ ਕੀ ਮਤਲਬ ਆ ਹੁਣ ਸ਼ਮੀਲ ਜੀ ਤੁਹਾਨੂੰ ਆਪਾਂ ਨੂੰ ਪਤਾ ਕਿ ਕੋਈ ਲੈਂਡਰਸ ਹੈਗੇ ਆ ਕਿ ਇਹਨਾਂ ਨੇ ਪੇਮੈਂਟਸ ਨਹੀਂ ਵਧਾਈਆਂ ਸੀਗੀਆਂ ਜਿੱਦਾਂ ਵੇਰੀਏਬਲ ਰੇਟ ਉੱਪਰ ਗਏ ਪਰ ਉਹਨਾਂ ਨੇ ਪੇਮੈਂਟਸ ਨਹੀਂ ਵਧਾਈਆਂ ਅੱਜ 90% ਕਿਹੜੇ ਉਹ ਲੈਂਡਰਸ ਨਾਲ ਆ ਉਹ ਕੱਲਾ ਇੰਟਰਸਟ ਦੇ ਰਿਹਾ ਕੱਲਾ ਇੰਟਰਸਟ ਇਜ਼ ਲਾਈਕ ਪੇਇੰਗ ਰੈਂਟ ਕੋਈ ਪੇਮੈਂਟ ਪ੍ਰਿੰਸੀਪਲ ਵੱਲ ਨਹੀਂ ਜਾ ਰਿਹਾ ਕਈ ਲੈਂਡਰਸ ਇੰਟਰਸਟ ਵੀ ਚਾਰਜ ਕਰ ਰਹੇ ਕਿ ਬਿਕੋਜ਼ ਇੰਟਰਸਟ ਦੇ ਉੱਤੇ ਇੰਟਰਸਟ ਚਾਰਜ ਕਰ ਰਿਹਾ ਹੁਣ ਉਹ ਕਹਿ ਰਹੇ ਕਿ ਬੋਰਰਸ ਨੂੰ ਜੈਨੂਇਨਲੀ ਪ੍ਰੋਬਲਮ ਆ ਇੰਟਰਸਟ ਦੇ ਉੱਤੇ ਇੰਟਰਸਟ ਵੇਵ ਕਰ ਦਿਓ ਇਹ ਵੀ ਸਲਾਹ ਨਾਲ ਰਿਮਾਈਂਡ ਕਰਵਾਈ ਜਾਈਏ ਇਹ ਵੀ ਸਲਾਹ ਦਿੱਤੀ ਸਲਾਹ ਆ ਕਿ ਕ੍ਰਿਸਟੋਫਰ ਫਰੀਲੈਂਡ ਨੇ ਦਿੱਤੀ ਆ ਲੈਂਡਰਸ ਨੂੰ ਫॉर ਵਲਨਰੇਬਲ ਬੋਰਰਸ ਕਿਨਾਂ ਨੂੰ ਜੈਨੂਇਨ ਪ੍ਰੋਬਲਮ ਅੱਜ ਕਿ ਪਲੀਜ਼ ਇੰਟਰਸਟ ਦੇ ਉੱਤੇ ਇੰਟਰਸਟ ਨਾ ਚਾਰਜ ਕਰੋ ਉਹ ਸਾਰਾ ਵੇਵ ਕਰੋ ਆਲਰੇਡੀ ਦੇਰ ਫਾਲਿੰਗ ਬਿਹਾਈਂਡ ਇਨ ਪੇਮੈਂਟਸ ਆਲਰੇਡੀ ਕੱਲਾ ਇੰਟਰਸਟ ਦੇ ਰਿਹਾ ਉਹ ਮੌਰਗੇਜ ਦਾ ਕੁਝ ਦੇ ਹੀ ਨਹੀਂ ਰਹੇ ਪ੍ਰਿੰਸੀਪਲ ਤੇ ਹੁਣ ਉਹਦੇ ਉੱਤੇ ਤੁਸੀਂ ਉਹਨਾਂ ਨੂੰ ਇੰਟਰਸਟ ਚਾਰਜ ਕਰ ਰਹੇ ਕਹਿੰਦੇ ਵੇਵ ਦੈਟ ਓਕੇ ਲਾਸਟ ਚੀਜ਼ ਕਿਹੜੀ ਇੰਪੋਰਟੈਂਟ ਆ ਕਾਫੀ ਅੱਜ ਆਪਣੇ ਹੋਮ ਓਨਰਸ ਆਪਣੇ ਘਰ ਵੇਚ ਰਹੇ ਡਿਸਟ੍ਰੈਸ 'ਚ ਬਿਕੋਜ਼ ਦੇ ਕਾਂਟ ਅਫੋਰਡ ਦਾ ਪੇਮੈਂਟ ਉਹ ਕਹਿੰਦੇ ਸਰ ਕੋਲ ਕੋਈ ਹੱਲ ਹੀ ਨਹੀਂ ਬਟ ਟੂ ਸੈਲ ਅਸੀਂ ਜਾ ਕੇ ਬੇਸਮੈਂਟ 'ਚ ਰੈਂਟ ਕਰ ਲਾਂਗੇ ਜਾਂ ਕੁਝ ਹੁਣ ਕਿਹੜੇ ਆਪਾਂ ਵੇਚਦੇ ਆ ਘਰ ਆਪਾਂ 5 ਸਾਲ ਦੀ ਟਰਮ ਲਿੱਤੀ ਸੀਗੀ ਉਦੋਂ ਹੁਣ ਆਪਾਂ 2 ਸਾਲਾਂ ਬਾਅਦ ਵੇਚ ਰਿਹਾ ਘਰ ਪੈਨਲਟੀ ਤਾਂ ਪਊਗੀ ਨਾ ਬਿਕੋਜ਼ ਯੂ ਆਰ ਬ੍ਰੇਕਿੰਗ ਦਾ ਟਰਮ ਆਫ ਦਾ ਮੌਰਗੇਜ ਭਾਵੇਂ ਤੁਸੀਂ ਵੇਰੀਏਬਲ ਲਿੱਤਾ ਹੋਇਆ 3 ਮਹੀਨਿਆਂ ਦਾ ਇੰਟਰਸਟ ਹੋਊਗਾ ਜਾਂ ਜੋ ਤੁਸੀਂ ਫਿਕਸਡ ਰੇਟ ਲਿੱਤਾ ਆ ਤਾਂ ਇੰਟਰਸਟ ਰੇਟ ਡਿਫਰੈਂਸ਼ੀਅਲ ਦੀ ਪੈਨਲਟੀ ਤੁਹਾਨੂੰ ਪਊਗੀ ਉਹ ਪ੍ਰਪੋਜ਼ ਕਰ ਰਿਹਾ ਕਿ ਇਫ ਕਲਾਇੰਟ ਇਜ਼ ਸੈਲਿੰਗ ਇਨ ਡਿਸਟ੍ਰੈਸ ਵੇਵ ਦਾ ਪੈਨਲਟੀ ਓਕੇ ਕਿ ਬਟ ਦਿਸ ਡਜ਼ ਨਾਟ ਮੀਨ ਸ਼ਮੀਰ ਜੀ ਕਿ ਤੁਸੀਂ ਆਹ ਕਾਰ ਲੈ ਕੇ ਤੁਸੀਂ ਇੱਕ ਹੋਰ ਕਾਰ ਲੈ ਰਹੇ ਆ ਤਾਂ ਮੇਰੀ ਪੈਨਲਟੀ ਵੇਵ ਕਰ ਦਿਓ ਬਿਕੋਜ਼ ਆਮ ਬਾਇੰਗ ਨੋ if you're genuinely selling it due to distress ਤੁਸੀਂ afford ਨਹੀਂ ਕਰ ਸਕਦੇ then they're proposing to the lenders ਕਿ please waive the penalty ਇਹ ਗੱਲਾਂ ਸੁਣਨ ਨੂੰ ਸਾਰੀਆਂ ਵਧੀਆ ਲੱਗਦੀਆਂ ਨੇ ਪਰ ਮੈਨੂੰ ਇਉਂ ਲੱਗਦਾ ਵੀ ਜਿਵੇਂ ਕ੍ਰਿਸਟੀਆ ਫਰੀਲੈਂਡ ਨੇ ਸਾਡੇ ਨਾਲ ਮਜ਼ਾਕ ਕੀਤਾ ਹੋਏ this is not enough to help ਮੈਂ ਤੁਹਾਨੂੰ ਮਜ਼ਾਕ ਵੀ ਇਸ ਕਰਕੇ ਮੈਂ ਕਹਿ ਰਿਹਾ ਕਿ ਸਰਕਾਰਾਂ ਦਾ ਕੰਮ ਐਡਵਾਈਸ ਦੇਣਾ ਥੋੜ੍ਹਾ ਹੁੰਦਾ ਸਰਕਾਰਾਂ ਦਾ ਕੰਮ ਹੁੰਦਾ ਸਰਕਾਰਾਂ ਇਸ ਕਰਕੇ ਬਣਾਈ ਜਾਂਦੀਆਂ ਕਿ ਉਹ ਆਰਡਰ ਕਰੇ ਤੇ ਇੱਕ ਰੈਗੂਲੇਸ਼ਨ ਬਣਾਏ ਇਹ ਸਲਾਹ ਦੇਣਾ ਤਾਂ ਸਾਡੇ ਵਰਗੇ ਲੋਕਾਂ ਦਾ ਕੰਮ ਹੈ ਨਾ ਹਾਂਜੀ ਹੁਣ ਮੰਨ ਲਿਆ ਇਹ ਜਿੰਨੀਆਂ ਸਲਾਹਾਂ ਦਿੱਤੀਆਂ ਨੇ ਜੇ ਕੋਈ ਬੈਂਕ ਕਹੇ ਵੀ ਮੈਂ ਨਹੀਂ ਕਰਨੀ ਕਰ ਸਕਦਾ ਉਹ ਕਿਉਂਕਿ ਸਲਾਹ ਹੈ ਕਿਹੜੇ ਕੋਈ ਲਾਅ ਹੈ ਨਹੀਂ ਇਟਸ ਟਰੂ ਬਟ ਸ਼ਮੀਲ ਜੀ ਦਿਸ ਇਜ਼ ਐਨ ਐਕਸਪੈਕਟੇਸ਼ਨ ਉਹਨਾਂ ਦੀ ਮਿਨਿਸਟਰੀ ਦੀ ਐਕਸਪੈਕਟੇਸ਼ਨ ਆ ਕਿ ਦ ਬੈਂਕਸ ਵਿਲ ਫੋਲੋ ਦਿਸ ਤੇ ਜੇ ਕੋਈ ਨਹੀਂ ਫੋਲੋ ਕਰੇਗਾ ਦੈਨ ਪਰ ਦੇਖੋ ਮੈਂ ਤੁਹਾਨੂੰ ਇੱਕ ਹੋਰ ਚੀਜ਼ ਵੀ ਕਹਾਂਗੀ ਕਿ ਕਾਫੀ ਲੋਕ ਸੋਚਦੇ ਕਿ ਬੈਂਕਸ ਆਰ ਇਨ ਦ ਬਿਜ਼ਨਸ ਕਿ ਉਹਨਾਂ ਨੂੰ ਆਪਣੇ ਘਰ ਚਾਹੀਦੇ ਆ ਉਹਨਾਂ ਨੂੰ ਆਪਣੇ ਘਰ ਨਹੀਂ ਚਾਹੀਦੇ ਰਿਮੈਂਬਰ ਬੈਂਕਸ ਨੇ ਤਾਂ ਨਹੀਂ ਆ ਰੇਟ ਵਧਾਏ ਨਹੀਂ ਬੈਂਕ ਵਾਲਿਆਂ ਨੂੰ ਤਾਂ ਮਨੀ ਦਾ ਫਲੋ ਆ ਰਿਹਾ ਤੇ ਬਸ ਉਹਨਾਂ ਲਈ ਤਾਂ ਇੰਨਾ ਹੀ ਬਹੁਤ ਤੁਸੀਂ ਅਬਿਟ ਆਪਾਂ ਆਫ ਟੋਪਿਕ ਜਾਏ ਜੋ ਆਪਾਂ ਦੇਖੇ ਸਕੋਸ਼ੀਆ ਬੈਂਕ ਨੇ ਕੀ ਕੀਤਾ ਲਾਸਟ ਫਿਊ ਡੇਜ਼ 'ਚ ਸਕੋਸ਼ੀਆ ਬੈਂਕ ਨੇ ਨਾ ਹੈਵ ਇਨਕਰੀਜ਼ ਦੇਅਰ ਬਜਟ ਕਿ if there's a deficit so they're lending less because ਉਹਨਾਂ ਨੇ ਆਪਦਾ budget for defaults have increased ਉਹਨਾਂ ਨੇ ਕਿਹਾ ਕਿ ਸਾਨੂੰ ਲੱਗਦਾ ਕਿ defaults ਹਜੇ ਵਧਣਗੇ so they've increased the budget to cover the defaults even more than ਕਿਹੜੇ mortgages ਅੱਜ good standing order 'ਚ ਵੀ ਆ ਸਕੋਸ਼ੀਆ ਨਾਲ ਉਹਨਾਂ ਵਾਸਤੇ ਵੀ ਉਹਨਾਂ ਨੇ budget ਕੀਤਾ ਆ ਸੋ ਇਹਦੇ ਵਿੱਚ ਆਪਾਂ ਇੱਕ ਚੀਜ਼ ਵੀ ਕੈਨ ਅੰਡਰਸਟੈਂਡ ਕਿ ਬੈਂਕਸ ਆਰ ਨਾਟ ਇਨ ਦ ਬਿਜ਼ਨਸ ਟੂ ਟੇਕ ਯੂਰ ਹੋਮ ਦੇ ਆਰ ਨਾਟ ਇਨ ਦ
ਜੋ ਰੇਟਸ ਵਧੇ ਆ ਇਟਸ ਈਦਰ ਬੈਂਕ ਆਫ ਕੈਨੇਡਾ ਨੇ ਬਿਕਾਜ਼ ਆਫ ਇਕੋਨਮੀ ਫੈਕਟਰਸ ਜੀਓਪੋਲੀਟੀਕਲ ਫੈਕਟਰਸ ਹੁਣ ਫਿਕਸਡ ਰੇਟਸ ਆਰ ਬੇਸਡ ਔਨ ਦ ਬੌਂਡ ਯੀਲਡਸ I want एक चीज़ आप जरूर समझे कि banks are not in the business to take your home. They will try and help you. ਯੈਸ ਉਹ ਤਾਂ ਉਹਨਾਂ ਨੇ ਖੈਰ ਆਪਣੇ ਆਪ ਵੀ ਉਹ ਇੱਦਾਂ ਹੀ ਕਰ ਰਹੇ ਸੀ ਇਹ ਗਾਈਡਲਾਈਨਸ ਤੋਂ ਬਿਨਾਂ ਵੀ ਉਹ ਇਸੇ ਤਰ੍ਹਾਂ ਹੀ ਕਰ ਰਹੇ ਸੀ ਬਹੁਤੇ ਬੈਂਕ ਤੇ ਹਾਂਜੀ ਤੇ ਮੈਂ ਤਾਂ ਸਿਰਫ ਇਸ ਐਂਗਲ ਤੋਂ ਸੋਚ ਰਿਹਾ ਸੀ ਵੀ ਇਹ ਗਾਈਡਲਾਈਨਸ ਮਤਲਬ ਕੀ ਸੋਚ ਕੇ ਬਣਾਈਆਂ ਨੇ ਮਿਨਿਸਟਰ ਨੇ ਹਾਂ ਆ ਕਿ I mean it's not ਕਈ ਰੂਲਸ ਕਈ ਕਿਹੜੇ ਇਹਨਾਂ ਨੇ ਪ੍ਰਪੋਜ਼ ਕੀਤੇ should have been a regulation. ਹਾਂਜੀ A regulation नहीं है, there should be a regulation. But जो उन्होंने क्या है कि वो expectation के banks will follow this. ਇਹ ਤਾਂ ਵੈਸੇ ਸਟੇਟਮੈਂਟ ਦਿੱਤੀ ਜਾ ਸਕਦੀ ਸੀ ਇਹ ਕੋਈ ਮਤਲਬ ਫਾਲ ਇਕਨੋਮਿਕ ਸਟੇਟਮੈਂਟ ਦੇ ਨਾਲ ਜੋੜਨ ਦੀ ਲੋੜ ਨਹੀਂ ਸੀ ਇਹਨੂੰ ਹਾਂ ਤੇ ਦੇਖੋ and it's not enough. I don't think a propose ਕਰਕੇ ਵੀ it's enough to help ਆਪਣੇ borrowers ਕਿਨਾਂ ਨੂੰ genuinely ਅੱਜ ਪ੍ਰੋਬਲਮ ਹੈਗੀ ਆ ਅੱਛਾ ਦੂਜੀ ਜਿਹੜੀ ਇੱਕ ਵੱਡੀ ਪ੍ਰੋਬਲਮ ਹੈ ਔਰ ਇਹ ਸਰਕਾਰ ਦੀ ਕਿਸੇ ਵੀ ਸਰਕਾਰ ਦੀ ਬੜੀ ਜੈਨੂਨ ਪ੍ਰੋਬਲਮ ਹੋਏਗੀ ਜਿਵੇਂ ਆਪਾਂ ਵੀ ਡਿਸਕਸ ਕੀਤਾ ਕਿ ਕੋਈ ਵੀ ਜਿਹੜੀ ਚੀਜ਼ ਹੈ ਜਦੋਂ ਬਣਾਈ ਜਾਂਦੀ ਹੈ ਕਿਸੇ ਜਿਹੜੇ ਜੈਨੂਨਲੀ ਲੋੜਵੰਦ ਵਲਨਰੇਬਲ ਲੋਕ ਨੇ ਜਿਹੜੇ ਕ੍ਰਾਈਸਿਸ 'ਚ ਨੇ ਉਹਨਾਂ ਦੀ ਹੈਲਪ ਵਾਸਤੇ ਪਰ ਉਹਦਾ ਫਾਇਦਾ ਦੂਸਰੇ ਜਿਹੜੇ ਮਾਰਕੀਟ ਦੇ ਵਿੱਚ ਜਿਹੜੇ ਜੋੜ ਤੋੜ ਕਰਨ ਵਾਲੇ ਲੋਕ ਘੁੰਮਦੇ ਨੇ ਉਹ ਉਹਨੂੰ ਅਬਿਊਜ਼ ਕਰਨਾ ਸ਼ੁਰੂ ਕਰ ਦਿੰਦੇ ਨੇ ਪਰ ਉਹੀ ਆਪਣੀ ਪ੍ਰੋਬਲਮ ਕੋਈ ਵੀ ਚੀਜ਼ ਚਲਾ ਲਓ ਕਿੱਦਾਂ ਹੁਣ ਜਦੋਂ ਗਵਰਨਮੈਂਟ ਸਰਵ ਦੇ ਰਹੀ ਸੀਗੀ ਕਿਹਨਾਂ ਕੋਲ ਜੈਨੂਇਨਲੀ ਕੰਮ ਸੀ ਉਹ ਵੀ ਲੈ ਰਹੇ ਸੀਗੇ ਨਹੀਂ ਜਿਨ੍ਹਾਂ ਕੋਲ ਕੰਮ ਨਹੀਂ ਸੀ ਉਹਨਾਂ ਨੇ ਜ਼ਿਆਦਾ ਲਿਆ ਬਲਕਿ ਉਹ ਹਾਂ ਕਿਹਨਾਂ ਕੋਲ ਕੰਮ ਸੀਗਾ ਉਹ ਕਹਿੰਦੇ ਸੀ ਘਰੇ ਬੈਠ ਜਾਵਾਂਗੇ ਸਾਨੂੰ 2 ਸਾਲ ਤਾਂ ਮਿਲ ਹੀ ਰਿਹਾ ਆ ਮਹੀਨੇ ਦਾ ਅਤੇ ਅਸੀਂ ਕਿਉਂ ਕੰਮ ਕਰਾਂਗੇ ਜਦੋਂ ਸੀਬਾ ਵੀ ਮਿਲ ਰਿਹਾ ਸੀ ਕਿਹਨਾਂ ਨੂੰ ਬਿਜ਼ਨਸਿਸ ਨੂੰ 60,000 ਦੇ ਰਹੇ ਸੀਗੇ ਦੇਖੋ ਦਿਸ ਇਜ਼ ਹੁਣ ਜਦੋਂ ਲੋਕਾਂ ਦੀ ਆਤਮਾ ਮਰ ਜਾਏ ਤਾਂ ਫਿਰ ਇਹੋ ਜਿਹੀਆਂ ਸਰਕਾਰਾਂ ਹੀ ਮਿਲਦੀਆਂ ਨੇ ਹਾਂਜੀ ਕਿਉਂਕਿ ਜਿੱਦਾਂ ਦਾ ਤੁਸੀਂ ਬਿਹੇਵ ਕਰਨਾ ਉਹ ਜਿਹੇ ਫਿਰ ਸਰਕਾਰਾਂ ਵੀ ਕੀ ਕਰਨ ਹੁਣ ਮਤਲਬ ਕਈ ਵਾਰ ਇਉਂ ਲੱਗਦਾ ਜਦੋਂ ਅਸੀਂ ਹਰ ਚੀਜ਼ ਨੂੰ ਅਬਿਊਜ਼ ਕਰਦੇ ਹਾਂ ਕੋਈ ਮੌਕਾ ਮਿਲੇ ਅਸੀਂ ਉਹ ਮੌਕਾ ਅਬਿਊਜ਼ ਕਰਦੇ ਹਾਂ ਕਰਨ ਦਾ ਅਸੀਂ ਕੋਈ ਮੌਕਾ ਨਹੀਂ ਖੰਜਾਉਂਦੇ ਅਤੇ ਉਹਦੇ 'ਚੋਂ ਫਿਰ ਇਹ ਚੀਜ਼ਾਂ ਨਿਕਲ ਰਹੀਆਂ ਜਿਹਦੇ 'ਚ ਹੁਣ ਆਪਾਂ ਨੇ ਇਹ ਸਾਰੀ ਐਡੀ ਲਿਸਟ ਬਣਾਈ ਉਹਨਾਂ ਨੇ ਪਰ ਲੈ ਦੇ ਕੇ ਇਹ ਐਡਵਾਈਸ ਹੈ ਹਾਂ ਕਿ ਲੈਂਡਰਸ ਕਿ ਤੁਸੀਂ ਪਲੀਜ਼ ਉਹ ਆ ਚਾਹੁੰਦੇ ਕਿ ਸੱਚੀ ਕਿ ਇਹਨਾਂ ਨੂੰ ਪ੍ਰੋਬਲਮ ਆ ਕਿ ਤੁਸੀਂ ਉਹਨਾਂ ਦੀ ਹੈਲਪ ਕਰ ਸਕੇ ਬਟ ਕੁਐਸਚਨ ਆਹ ਫਿਰ ਆਉਂਦਾ ਕਿ ਇਜ਼ ਦਿਸ ਇਨਫ ਟੂ ਹੈਲਪ ਦਮ ਹੁਣ ਤਾਂ ਬਟ ਸ਼ਮੀਲ ਜੀ ਆਪਾਂ ਜਿਵੇਂ ਜਗਦੀਪ ਸਾਡੇ ਜੈਦੀਪ ਸੈਣੀ ਨੇ ਕਹਿੰਦੇ ਚਾਹੀਦਾ ਤਾਂ ਇਹ ਸੀ ਸਰਕਾਰ ਨੂੰ ਸਰਕਾਰ ਥੋੜ੍ਹਾ ਜਿਹਾ ਮੈਸੇਜ ਦੇਵੇ ਜਿਨ੍ਹਾਂ ਨੇ ਫੇਕ ਡਾਕੂਮੈਂਟ ਬਣਾਏ ਨੇ ਉਹਨਾਂ ਦੀ ਹੁਣ ਪੜਤਾਲ ਹੋਏਗੀ ਹਾਂ ਉਹ ਤਾਂ ਕਰਦੇ ਨਹੀਂ ਪਰ ਉਹੀ ਪ੍ਰੋਬਲਮ ਹੈ ਨਾ ਕਿ ਜੋ ਆਪ ਜੈਨੂਇਨਲੀ ਪ੍ਰੋਬਲਮਸ ਤਾਂ ਉਹਨਾਂ ਨੂੰ ਹੀ ਆ ਕਿ ਇਹਨਾਂ ਨੇ ਫੇਕ ਡਾਕੂਮੈਂਟਸ ਕੀਤੇ ਸੀ ਬਿਕੋਜ਼ ਫਸੇ ਨੇ ਉਹ ਸਭ ਤੋਂ ਜ਼ਿਆਦਾ ਫਸੇ ਹੋਏ ਆ ਕਿਉਂਕਿ ਅਦਰਵਾਈਜ਼ ਜਿਹਨੇ ਫੇਕ ਡਾਕੂਮੈਂਟ ਨਹੀਂ ਬਣਾਏ ਉਹ ਕੋਈ ਵੀ ਪ੍ਰੋਬਲਮ 'ਚ ਨਹੀਂ ਹੋਏਗਾ ਨਹੀਂ ਪ੍ਰੋਬਲਮ 'ਚ ਹੋਏਗਾ ਹਾਂ ਆਫ ਕੋਰਸ ਖਰਚੇ ਵੱਧ ਗਿਆ ਸਾਰਾ ਵੱਧ ਗਿਆ ਪਰ ਉਹ ਤਾਂ ਵੀ ਮੈਨੇਜ ਕਰ ਰਿਹਾ ਅਤੇ ਫਸੇ ਹੋਏ ਸਾਰੇ ਉਹ ਨੇ ਜਿਨ੍ਹਾਂ ਨੇ ਫੇਕ ਡਾਕੂਮੈਂਟਸ ਬਣਾ ਕੇ ਕੋਈ ਅਦਰਵਾਈਜ਼ 4 ਘਰ ਕੋਈ ਬੰਦਾ ਕਿਵੇਂ ਲੈ ਸਕਦਾ ਜੇ ਉਹ ਮਤਲਬ ਕੋਈ ਵਾਕਈ ਹੀ ਕੋਈ ਸੁਪਰ ਰਿਚ ਨਹੀਂ ਹੈ ਸ਼ਮੀਲ ਜੀ ਉਹੀ ਪ੍ਰੋਬਲਮ ਤੇ ਕਿੰਨਾ ਨੇ ਹੁਣ ਪਤਾ ਕਿੰਨਾ ਨੂੰ ਪ੍ਰੋਬਲਮ ਆ ਰਹੀ ਆ ਹਾਂਜੀ ਚਲੋ ਕਿੰਨਾ ਕੋ ਘਰ ਸੀਗੇ ਉਦੋਂ ਲੈ ਲਏ ਇੰਟਰਸਟ ਰੇਟ ਘੱਟ ਸੀ ਇੰਟਰਸਟ ਰੇਟ ਵੱਧ ਗਿਆ ਉਹ ਤਾਂ ਵੀ ਔਖੇ ਇਸ ਗੱਲ ਮੈਨੇਜ ਕਰ ਰਿਹਾ ਕਿਦਾ ਆਪਾਂ ਕਹਿੰਦੇ ਹੱਥ ਹੀ ਲੰਘ ਗਿਆ ਹੁਣ ਪੂੰਝ ਰਹਿ ਗਿਆ ਉਹ ਮੈਨੇਜ ਕਰ ਰਿਹਾ ਪ੍ਰੋਬਲਮਸ ਹੁਣ ਪਤਾ ਕਿਹਨੂੰ ਆ ਰਹੀ ਆ ਕਿੰਨਾ ਨੇ ਉਦੋਂ ਦੇ ਟਾਈਮ 'ਚ ਸੋਚਿਆ ਚਲੋ ਅਸੀਂ ਆਪਾਂ 2-3 ਪ੍ਰੀ ਕੰਸਟਰਕਸ਼ਨਸ ਲੈ ਲੈਂਦੇ ਹਾਂ ਚਲੋ ਡਾਊਨ ਪੇਮੈਂਟ ਕਰ ਦੇ ਅਤੇ ਉਹਨਾਂ ਦੀ ਕਲੋਜ਼ਿੰਗਸ ਹੁਣ ਆ ਰਹੀਆਂ ਯੈਸ ਉਹ ਤਾਂ ਬਹੁਤ ਵੱਡੀ ਪ੍ਰੋਬਲਮ ਹੈ ਉਹ ਹੁਣ ਉਹ ਪ੍ਰੋਬਲਮ ਆ ਰਹੀ ਹੈ ਅਤੇ ਉਹਨਾਂ ਵਾਸਤੇ ਆਹ ਐਡਵਾਈਸ ਆ ਕਿ ਪਲੀਜ਼ ਜੋ ਤੁਹਾਨੂੰ ਪਤਾ ਤੁਹਾਡੀ ਕਲੋਜ਼ਿੰਗ ਆ ਰਹੀ ਆ ਡੋਂਟ ਵੇਟ ਫॉर ਦ ਲਾਸਟ ਮਿਨਟ ਕੁਛ ਅੰਮ੍ਰਿਤਾ ਜੀ ਹੋਰ ਵੀ ਕੁਛ ਗੱਲਾਂ ਹੋਣਗੀਆਂ ਇਹਦੇ 'ਚ ਕੋਈ ਕਿਸੇ ਪਾਸਿਓਂ ਜਿਹੜੀ ਹੋਮ ਓਨਰਸ ਨੂੰ ਰਾਹਤ ਮਿਲ ਸਕੇ ਹਾਂਜੀ ਦੇਖੋ ਜਿਹੜਾ ਮਾਰਗੇਜ ਚਾਰਟਰ ਉਹਨਾਂ ਨੇ ਜਿੱਦਾਂ ਆਪਾਂ ਸਮਝਾਇਆ ਕਿ ਉਹਨਾਂ ਵਾਸਤੇ ਕਿਹਨਾਂ ਨੂੰ ਜੈਨੂਇਨਲੀ ਪ੍ਰੋਬਲਮ ਆ ਰਾਈਟ ਅਤੇ ਤੁਹਾਨੂੰ ਜੈਨੂਇਨ ਪ੍ਰੋਬਲਮ ਆ ਆਪਣੇ ਲੈਂਡਰਸ ਨਾਲ ਗੋ ਟਾਕ ਟੂ ਦੈਮ ਉਹਨਾਂ ਨੂੰ ਜੈਨੂਇਨਲੀ ਦੱਸੋ ਕਿ ਤੁਹਾਡੀ ਕੀ ਪ੍ਰੋਬਲਮ ਆ ਕਿ ਤੁਸੀਂ ਮੈਨੂੰ ਕਿੱਦਾਂ ਹੈਲਪ ਕਰ ਸਕਦੇ ਆ ਕਈ ਸਕਿਪ ਅਪ ਪੇਮੈਂਟ ਦੇ ਰਹੇ ਕਈ ਕਹਿ ਰਹੇ ਹੋ ਕਿ ਅਸੀਂ ਤੁਹਾਨੂੰ 3 ਪੇਮੈਂਟਸ don't pay for 3 continuous months ਫਿਰ ਕਹਿ ਰਹੇ ਹੋ 3 payments ਆ they will add it at the end ਜੋ 5 ਸਾਲ ਬਾਅਦ ਤੁਹਾਡੀ ਆਊਟਸਟੈਂਡਿੰਗ ਮਾਰਗੇਜ 680 ਆ ਇਹ ਉਹਦੇ ਉੱਤੇ ਐਡ ਕਰ ਦੇਣਗੇ ਫਿਰ ਉਹਨਾਂ ਨੇ ਵੀ ਪ੍ਰਪੋਜ਼ ਕੀਤਾ ਉਹਦੇ ਉੱਤੇ ਜੋ ਤੁਸੀਂ ਐਡ ਕਰੋਗੇ ਪਲੀਜ਼ ਇੰਟਰਸਟ ਨਾ ਐਡ ਕਰੋ ਉਹਦੇ ਉੱਤੇ ਸੋ ਕਾਫੀ ਚੀਜ਼ਾਂ ਲੈਂਡਰਸ ਉਹਨਾਂ ਨੇ ਪ੍ਰਪੋਜ਼ ਕੀਤੀਆਂ ਆ
ਤੇ ਇਹਨਾਂ ਦੀ ਐਕਸਪੈਕਟੇਸ਼ਨ ਆ ਕਿ ਲੈਂਡਰਸ ਵਿਲ ਬਾਈਡ ਬਾਈ ਥੀਸ। ਪਰ ਵੈਸੇ ਉਂਝ ਜੇ ਕਾਮਨ ਸੈਂਸ ਦੀ ਗੱਲ ਕਰੀਏ ਸ਼ਾਇਦ ਆਲਰੇਡੀ ਵੀ ਕਰ ਰਹੇ ਨੇ, ਪਰ ਜੇ ਕੋਈ ਜੈਨੂਅਲੀ ਜਾ ਕੇ ਗੱਲ ਕਰੂਗਾ ਮੇਰਾ ਖਿਆਲ ਹੈ ਕਿਸੇ ਲੈਂਡਰ ਨੂੰ ਵੀ ਪ੍ਰੋਬਲਮ ਨਹੀਂ ਹੋਣੀ ਚਾਹੀਦੀ ਇਹ ਗੱਲਾਂ ਕਰਨ 'ਚ। ਕਰਨਗੇ, ਉਹ ਕਰ ਹੀ ਰਹੇ ਨੇ 100% ਕਰ ਰਹੇ, ਕਿਉਂਕਿ ਉਹਨਾਂ ਨੂੰ ਵੀ ਤੇ ਹੈ ਨਾ ਕਿ ਕਲਾਇੰਟ ਉਹਨਾਂ ਦੇ ਤਾਂ ਹੀ ਰਹਿਣਗੇ ਉਹ, ਜੇ ਉਹ ਚੱਲਦੇ ਰਹਿਣਗੇ। ਤੇ ਉਹਨਾਂ ਨੂੰ ਆ ਵੀ ਨਹੀਂ ਚਾਹੀਦਾ ਨਾ ਕਿ ਕਲਾਇੰਟ ਡੀਫਾਲਟ ਵੀ ਕਰਨ, ਕਿ ਪੇਮੈਂਟਸ 3-4 ਮਹੀਨੇ ਮਾਰਗੇਜ ਹੀ ਨਾ ਪੇਮੈਂਟਸ ਹੀ ਨਾ ਜਾਣ। ਦੇ ਡੋਂਟ ਈਵਨ ਵਾਂਟ ਦੈਟ। ਅੱਛਾ, ਇੱਕ ਹੋਰ ਵੀ ਆਰਗੂਮੈਂਟ ਕੁਛ ਦਿੰਦੇ ਨੇ ਕਿ ਜਿਹੜਾ ਇਹ ਕ੍ਰਾਈਸਿਸ ਦਾ ਟਾਈਮ ਹੈ, ਜਿਵੇਂ 2024 ਵੀ ਟਾਈਟ ਹੋ ਸਕਦਾ, ਮੇਬੀ 25 ਵੀ ਥੋੜ੍ਹਾ ਜਿਹਾ ਹੋ ਸਕਦਾ, ਜੇ ਕੰਮਕਾਰ ਵੀ ਡਾਊਨ ਨੇ ਅਤੇ ਜੇ 2 ਜਾਂ 3 ਸਾਲ ਦੀ ਤੁਹਾਨੂੰ ਰਿਲੀਫ ਕਿਸੇ ਪਾਸਿਓਂ ਵੀ ਮਿਲਦੀ ਹੈ ਅਤੇ 2-3 ਸਾਲਾਂ ਬਾਅਦ ਤੁਸੀਂ ਦੁਬਾਰਾ ਲੈ ਸਕਦੇ ਆ, ਦੁਬਾਰਾ ਜਿਵੇਂ ਘਰ ਵੀ ਲੈ ਸਕਦੇ ਆ, ਜਾਂ ਜਿਹੜੀਆਂ ਇਹ ਮੌਰਗੇਜ ਦੀਆਂ ਟਰਮਸ ਨੇ ਇਹਨਾਂ ਨੂੰ ਦੁਬਾਰਾ ਰਿਵਿਊ ਕਰ ਸਕਦੇ ਹੋ। ਹਾਂ, ਆਫ ਕੋਰਸ। ਹੁਣ ਲੈਟਸ ਸੇ ਉਹ ਤੁਹਾਨੂੰ ਐਮੋਰਟਾਈਜ਼ੇਸ਼ਨ ਵਧਾ ਦਿੰਦੇ ਆ, ਬਾਅਦ 'ਚ ਘਟਾ ਲਓ, ਹੈ ਨਾ, ਬਾਅਦ 'ਚ ਘਟਾ ਲਓ। ਹੁਣ ਇੱਕ ਚੀਜ਼ ਉਹਨਾਂ ਨੇ ਆ ਵੀ ਪ੍ਰਪੋਜ਼ ਕੀਤੀ ਹੈ ਵਿਚ ਡਿਡਨਟ ਮੇਕ ਅ ਲੋਟ ਆਫ ਸੈਂਸ, ਆਈ ਡਿਡਨਟ ਬ੍ਰਿੰਗ ਇਟ ਅਪ। ਉਹਨਾਂ ਨੇ ਆ ਕਿਹਾ ਹੈ, allow lenders to make, allow borrowers to make lump sum payments to avoid negative amortization. ਹੁਣ ਲੈਟਸ ਸੇ ਕਿੱਦਾਂ ਵੇਰੀਏਬਲ ਰੇਟਸ 'ਚ ਆਪਾਂ ਪਹਿਲਾਂ ਕੱਲਾ ਇੰਟਰਸਟ ਦੇ ਰਹੇ ਸੀ 30 years ਤੋਂ ਹੁਣ ਆਲਮੋਸਟ 35 years ਹੋ ਗਏ ਆਟੋਮੈਟਿਕਲੀ, ਬਿਕੋਜ਼ ਤੁਸੀਂ ਪ੍ਰਿੰਸੀਪਲ ਤਾਂ ਦੇ ਹੀ ਨਹੀਂ ਰਹੇ, ਕੱਲਾ ਇੰਟਰਸਟ ਦੇ ਰਹੇ। ਹੁਣ ਜੋ ਤੁਹਾਡੇ ਕੋਲ ਓਪਰਚੁਨਿਟੀ ਆ ਅਤੇ ਤੁਹਾਡਾ ਲੈਂਡਰ ਅਲਾਊਜ਼ ਯੂ ਟੂ ਪ੍ਰੀਪੇ 15% ਆਫ ਯੋਰ ਪ੍ਰਿੰਸੀਪਲ, 15% ਅਲਾਉ ਕਰਦੇ ਐਵਰੀ ਈਅਰ। ਜਦੋਂ ਤੁਸੀਂ ਉਹਦੇ ਤੋਂ ਜ਼ਿਆਦਾ ਦੇ ਰਹੇ ਹੋ, ਕਹਿ ਰਹੇ ਡੋਂਟ ਚਾਰਜ ਦੈਮ ਅ ਪੈਨਲਟੀ, ਦੇਰ ਉਹ ਜਿੱਤਾ ਜ਼ਿਆਦਾ ਦੇ ਰਿਹਾ ਟੂ ਅਵੋਇਡ ਨੈਗੇਟਿਵ ਐਮੋਰਟਾਈਜ਼ੇਸ਼ਨ। ਪਰ ਅੱਜ ਦੇ ਟਾਈਮ 'ਚ ਇਟਸ ਵੈਰੀ ਅਨਲਾਈਕਲੀ ਕਿ ਕੋਈ ਇੱਦਾਂ ਦੀ ਸਿਚੁਏਸ਼ਨ 'ਚ ਹੈਗਾ ਆ ਕਿ ਦੇਖੋ ਅੰਨੇ ਐਕਸਟਰਾ ਪੈਸੇ ਆ ਟੂ ਪੁੱਟ ਇਨ ਟੂ ਦੇਅਰ। ਉਹਨੂੰ ਫਿਰ ਪ੍ਰੋਬਲਮ ਵੀ ਕੀ ਹੋਏਗੀ, ਉਹ ਨਹੀਂ ਪਤਾ ਪ੍ਰੋਬਲਮ ਹੀ ਕਿਉਂ ਹੋਊਗੀ, ਬਸ ਪਤਾ ਨਹੀਂ। ਕਈ ਤੇ ਸਲਾਹਾਂ ਵੀ ਸਰਕਾਰਾਂ ਦੀ, ਇੱਥੋਂ ਇਹ ਵੀ ਪਤਾ ਲੱਗਦਾ ਵੀ ਜਿਹੜੇ ਬੰਦੇ ਉੱਤੇ ਬੈਠੇ ਨੇ ਨਾ ਸਰਕਾਰਾਂ 'ਚ, ਬਿਊਰੋਕਰੈਟਸ ਬਣਾਉਣ ਵਾਲੇ ਇਹ ਡਾਕੂਮੈਂਟ, ਉਹਨਾਂ ਦਾ ਜੋ ਸਾਡੀ ਇੱਥੇ ਗਰਾਊਂਡ ਰਿਐਲਿਟੀ ਹੈ ਉਹਦੇ ਨਾਲ ਕੋਈ ਕਨੈਕਸ਼ਨ ਨਹੀਂ। ਉਹ ਸਿਰਫ ਰਿਪੋਰਟਸ ਪੜ੍ਹਦੇ ਨੇ ਜਿਹੜੀਆਂ ਮਤਲਬ ਉਹਨਾਂ ਕੋਲ ਜਿਹੜੀ ਰਿਐਲਿਟੀ ਹੈ ਨੰਬਰਸ ਦੇ ਫਾਰਮ 'ਚ ਜਾਂਦੀ ਹੈ। ਸਟੱਡੀਜ਼ ਉਹ ਕਰਨ ਵਾਲੇ ਇੱਥੋਂ ਮਤਲਬ ਉਹ ਡਿਲਿਊਟ ਹੁੰਦੀ ਉਹਨਾਂ ਕੋਲ ਜਾ ਕੇ ਸਿਰਫ ਨੰਬਰਸ ਰਹਿ ਜਾਂਦੇ ਆ। ਉਹ ਸੁਣਦੇ ਆ ਪ੍ਰੋਬਲਮ ਔਰ ਅੰਡਰਸਟੈਂਡ ਨਹੀਂ ਕਰਦੇ ਕਿ ਰੀਅਲ ਪ੍ਰੋਬਲਮ ਕੀ ਆ। ਹੁਣ ਸ਼ਮੀਲ ਦੇਖੋ ਦਿਸ ਜੈਨੂਇਨ ਪ੍ਰੋਬਲਮ ਆਹ ਆ ਕਿ ਕਿੰਨੇ ਕਾਰ ਲਿੱਤਾ ਸੀਗਾ ਮਿਲੀਅਨ ਦਾ, ਓਕੇ, ਉਹਨੇ 20% ਡਾਊਨ ਕੀਤੀ, 8 ਲੱਖ ਦੀ ਉਹਦੀ ਮੌਰਗੇਜ ਆ। ਉਹ ਜੈਨੂਇਨਲੀ ਅੱਜ ਸਟਰਗਲ ਕਰ ਰਿਹਾ ਪੇਮੈਂਟ ਕਰਨ ਨੂੰ, ਅਤੇ ਉਹ ਕਹਿੰਦੇ ਓਕੇ, ਆਪਾਂ ਉਹਨਾਂ ਨੂੰ ਕਹਿੰਦੇ ਤੂੰ ਵੇਚ ਦੇ ਕਾਰ ਵੇਚਣ ਨੂੰ ਜਿਹਦੀ ਵੈਲਿਊ ਹੀ ਅੱਜ 8 ਤੋਂ ਘੱਟ ਆ। ਉਹ ਕਹਿੰਦਾ ਮੈਂ ਵੇਚ ਕੇ ਵੀ ਚੱਲ ਮੇਰੀ ਜੇਬ 'ਚ ਵੀ ਨਹੀਂ ਕੁਝ ਹੈਗਾ, ਮੈਂ ਰੀਅਲਟਰ ਨੂੰ ਕਿੱਦਾਂ ਪੈਸੇ ਦਊਂਗਾ, ਕਿਹੜਾ ਮੇਰਾ ਡੈਫਿਸਿਟ ਹੈ ਮੈਂ ਉਹ ਕਿੱਦਾਂ ਪੂਰਾ, ਉਹ ਵੇਚ ਕੇ ਵੀ ਨਹੀਂ ਸਖੱਲਾ। ਉਹ ਦੰਦੇ ਵੀ ਮਤਲਬ ਉਹਨੂੰ ਵੇਚਣ ਲਈ ਵੀ ਆਪਣੇ ਪੱਲਿਓਂ ਪਾਉਣੇ ਪੈਣੇ ਹੈ ਨਾ, ਤੇ ਜੋ ਉਹ ਹੈ ਹੀ ਨਹੀਂ, ਜਿਵੇਂ ਪੁਰਾਣੀ ਕਾਰ ਚੁਕਾਉਣੀ ਪੈਂਦੀ ਹੈ ਪੱਲਿਓਂ ਪੈਸੇ ਦੇ ਕੇ, ਮਤਲਬ ਉਹਦੇ 'ਚ ਹੈ ਨਾ। ਹੁਣ ਉਹ ਉਦੋਂ ਦੀ ਪ੍ਰੋਬਲਮ ਆ ਗਈ ਕਿ ਇਹਨਾਂ ਨੇ ਉਦੋਂ ਕਾਰ ਲਿੱਤੇ, ਹੁਣ ਵੈਲਿਊ ਵੀ ਨਹੀਂ ਰਹੀ, ਵੇਚ ਕੇ ਵੀ ਉਹਨਾਂ ਨੂੰ ਲੋਸ ਆ, ਤਾਂ ਉਹ ਕੀ ਕਰਨ। ਅਤੇ ਜੇ ਉਹਨਾਂ ਕੋਲ ਪੈਸੇ ਹੁੰਦੇ ਪਾਉਣ ਨੂੰ ਤਾਂ ਉਹਨਾਂ ਨੂੰ ਵੇਚਣ ਦੀ ਨਾ ਲੋੜ ਪੈਂਦੀ, ਬਿਕੋਜ਼ 2-3% ਤਾਂ ਤੁਹਾਨੂੰ ਰੀਅਲ ਐਸਟੇਟ ਹੀ ਕਮਿਸ਼ਨ ਦੇਣਾ ਪਊਗਾ। ਇੱਦਾਂ ਦੀਆਂ ਬਹੁਤ ਪ੍ਰੋਬਲਮਸ ਆ। ਕੁਛ ਚੀਜ਼ਾਂ ਤਾਂ ਸਾਨੂੰ ਗਰੀਡ ਨੇ ਵੀ ਮਾਰਿਆ। ਬਾਬਾ ਸ਼ੇਖ ਫਰੀਦ ਦੀ ਇੱਕ ਲਾਈਨ ਹੈ ਕਿ ਹੱਥ ਨਾ ਲਾਈ ਕਸੁੰਬੜ ਹੈ ਜਲ ਜਾਸੀ ਢੋਲਾ, ਮਤਲਬ ਜਿਹੜਾ ਚੀਜ਼ ਤੁਹਾਨੂੰ ਅਟਰੈਕਟ ਕਰ ਰਹੀ ਹੈ ਨਾ ਚਮਕਦਾਰ, ਇਹਨੂੰ ਹੱਥ ਨਾ ਲਾਈ, ਇਹ ਸਾੜ ਦੇਗੀ ਤੈਨੂੰ। ਜਿਹੜੀਆਂ ਦੁਨੀਆ ਦੇ ਲਾਲਚ ਨੇ ਇਹ ਉੱਦਾਂ ਦੀ, ਮਤਲਬ ਮੈਨੂੰ ਗੱਲ ਲਾਈਨ ਯਾਦ ਆ ਗਈ। ਜੋ ਆਪਾਂ ਆ ਸਿੱਖਿਆ ਨਾ 2-3 ਸਾਲ ਮੌਰਗੇਜਿਸ 'ਚ ਕਿ ਇਫ ਇਟਸ ਟੂ ਗੁੱਡ ਟੂ ਬੀ ਟਰੂ ਇਟਸ ਨੋਟ ਗੁੱਡ। ਕਈਆਂ ਨੇ ਕਾਰ ਉਦੋਂ ਲੈ ਲਏ ਭਾਵੇਂ ਪ੍ਰੀ ਕੰਸਟਰਕਸ਼ਨ ਲੈ ਕੇ ਅਸੀਂ ਫਲਿੱਪ ਕਰਾਂਗੇ, ਕਈਆਂ ਨੇ 2-2 ਮਿਲੀਅਨ ਦੇ ਵੀ ਕਾਰ ਲੈ ਕੇ ਸੋਚਿਆ ਕਿ ਚਲੋ ਆਹ ਕਾਰ ਨਾ 2.5 ਦੇ ਵਿਕ ਜਾਣਗੇ, ਉਹਨਾਂ ਦੀ ਵੈਲਿਊ ਹੀ ਨਹੀਂ 2 ਮਿਲੀਅਨ ਵੀ ਆ ਰਹੀ। ਸੋ ਇਹਦੇ 'ਚ ਖੈਰ ਸਾਰੀ ਗੱਲ ਨੂੰ ਜੇ ਆਪਾਂ ਹੁਣ ਖ਼ਤਮ ਕਰਨਾ ਹੋਵੇ, ਹਾਂਜੀ, ਜਿਹੜਾ ਇਹ ਡਾਕੂਮੈਂਟ ਹੈ ਇਹ ਤਾਂ ਪਤਾ ਨਹੀਂ ਕਿੰਨਾ ਹੈਲਪਫੁਲ ਹੋਏਗਾ ਜਿਹੜਾ ਗਵਰਨਮੈਂਟ ਨੇ ਪ੍ਰਪੋਜ਼ ਕੀਤਾ ਹੈ, ਅਤੇ ਸਿਰਫ ਐਵੇਂ ਸ਼ਬਦ ਹੀ ਨੇ, ਇਹ ਤਾਂ ਸਲਾਹਾਂ ਨੇ, ਇਹਦੇ ਨਾਲ ਤਾਂ ਕੁਛ ਸਲਾਹ ਨੇ। ਬਟ ਆਹ ਜ਼ਰੂਰ ਹੈ ਕਿ ਪਲੀਜ਼ ਜੋ ਤੁਹਾਨੂੰ ਪ੍ਰੋਬਲਮ ਆ ਆਪਦੇ ਲੈਂਡਰਸ ਨਾਲ ਗੱਲ ਕਰੋ, ਡੋਂਟ ਜਸਟ ਆਪਦੇ ਪ੍ਰੋਬਲਮ 'ਚ ਡਰਾਊਨ ਨਾ ਹੋ,
speak to them, find a solution, but try करो कि आपदे mortgage से default ना करो because ਉਹ ਤੁਹਾਡੇ ਉਸੇ long run 'ਚ even bigger problem ਆ because ਤੁਹਾਡੇ credit report ਤੇ ਆਉਂਦੀ ਅਸੀਂ ਜਦੋਂ ਵੀ ਹੁੰਦਾ ਅਸੀਂ ਗਵਰਨਮੈਂਟਸ ਵੱਲ ਦੇਖਦੇ ਹਾਂ ਕਿ ਜਦੋਂ ਹੁਣ ਗਵਰਨਮੈਂਟ ਦਾ ਬੜਾ ਜ਼ੋਰ ਲੱਗਿਆ ਵੀ ਸਾਡਾ ਫਾਲ ਇਕਨੋਮਿਕ ਸਟੇਟਮੈਂਟ ਬਹੁਤ ਸ਼ੇਅਰ ਕੀਤੀ ਜਾਏ, ਅਲੱਗ-ਅਲੱਗ ਜਿਹੜੇ MP ਨੇ ਤੇ ਹੋਰ ਮਿਨਿਸਟਰ ਨੇ ਉਹ ਕੋਸ਼ਿਸ਼ ਕਰ ਰਹੇ ਵੀ ਉਹ ਵੀ ਉਹਨਾਂ ਨੂੰ ਵੀ ਫਾਲ ਇਕਨੋਮਿਕ ਸਟੇਟਮੈਂਟ 'ਤੇ ਬੋਲਣ ਦਾ ਮੌਕਾ ਮਿਲੇ। ਪਰ ਸਾਰੀ ਗੱਲਬਾਤ ਸੁਣ ਕੇ ਐਂ ਲੱਗਦਾ ਜਿਵੇਂ ਉਹ ਕਹਿੰਦੇ ਨਾ ਕਿ ਇਹਨਾਂ ਤਿਲਾਂ 'ਚ ਤੇਲ ਨਹੀਂ, ਮਤਲਬ ਐਵੇਂ ਹੀ ਹੈ, ਮਤਲਬ ਹੈ ਕੁਛ ਵੀ ਨਹੀਂ ਹੈ ਵਿੱਚ। ਨਹੀਂ ਕਾਫੀ ਚੀਜ਼ਾਂ ਤਾਂ ਆਲਰੇਡੀ ਹੋ ਰਹੀਆਂ ਹੀ ਸੀਗੀਆਂ ਬਿਕੋਜ਼ ਸਕਿਪਨ ਪੇਮੈਂਟ ਤੋਂ ਪਹਿਲਾਂ ਵੀ ਦੇ ਰਹੇ ਸੀਗੇ, ਕਿੰਨੀਆਂ ਚੀਜ਼ਾਂ ਤਾਂ ਆਲਰੇਡੀ ਕਰ ਰਹੇ ਸੀਗੇ। ਸੋ ਇਹਦੇ 'ਚ ਇਹ ਹੈ ਕਿ ਫਿਰ ਆਪਣੀ ਜਿਹੜੀ ਕਾਮਨ ਸੈਂਸ ਵਰਤੀ ਜਾਏ ਅਤੇ ਜਿੱਥੇ ਜਿੱਥੇ ਜੇ ਇੱਕ ਆਮ ਬੰਦੇ ਵਾਲੀ ਐਡਵਾਈਸ ਦੇਣੀ ਹੋਵੇ ਤਾਂ ਇਹੀ ਹੈ ਕਿ ਜੇ ਤੁਸੀਂ 3 ਸਾਲ ਲਈ ਇਹ ਕ੍ਰਾਈਸਿਸ ਟਾਲ ਸਕਦੇ ਹੋ, ਕੋਈ ਉਹ ਸਟ੍ਰੈਟਜੀ ਲੱਭ ਲਈ ਜਾਏ ਅਤੇ ਜਾਂ ਫਿਰ ਇਸ ਗੱਲ ਲਈ ਬੰਦਾ ਤਿਆਰ ਹੋ ਸਕਦਾ ਕਿ ਜ਼ਿੰਦਗੀ ਨੂੰ ਥੋੜ੍ਹਾ ਜਿਹਾ ਹੋਰ ਘਟਾ ਲਿਆ ਜਾਏ, ਕੰਮ ਥੋੜ੍ਹਾ ਡਾਊਨ ਸਾਈਜ਼ ਕੀਤਾ ਜਾਏ। ਕਰੋ, ਆਪਦੇ ਖਰਚੇ ਘਟਾਓ। ਆਇਆ ਤੇ ਜ਼ਰੂਰ ਦੇਖੋ ਸ਼ਮੀਲ ਜੀ ਕਿ ਜੋ ਆਪਾਂ ਆ ਤਾਂ ਹੁਣ ਨੈਗੇਟਿਵ ਸਾਈਡ ਹੋ ਗਈ ਨਾ, ਲੈਟਸ ਲੁੱਕ ਐਟ ਦ ਪੋਜ਼ੀਟਿਵ ਸਾਈਡ। ਆਪਾਂ ਪੋਜ਼ੀਟਿਵ ਸਾਈਡ 'ਤੇ ਆ ਵੀ ਦੇਖੀਏ, ਦੇਖੋ ਲਾਸਟ 2 ਵੀਕ 'ਚ ਫਿਕਸ ਰੇਟ ਥੋੜ੍ਹੇ ਜਿਹੇ ਘੱਟ ਗਿਆ ਅਤੇ ਜੋ ਬੌਂਡ ਡੀਲਸ ਆ ਦੇ ਹੀ ਰਹਿਣ ਨਾ ਐਜ਼ ਇਟ ਇਜ਼ ਕਿੱਦਾਂ ਅੱਜ ਆ। ਆਈ ਕੈਨ ਅਸ਼ੋਰ ਯੂ ਇਫ ਨਥਿੰਗ ਐਲਸ ਚੇਂਜਿਸ ਇਨ ਦ ਇਕੋਨਮੀ, ਆਪਣੇ ਫਿਕਸ ਰੇਟ ਹਜੇ ਵੀ 10-20 ਪੁਆਇੰਟ ਘੱਟ ਜਾਣਗੇ ਹੋਰ। ਆਪਾਂ ਨੂੰ ਆ ਵੀ ਪਤਾ ਹੈ ਕਿ ਨੈਕਸਟ ਈਅਰ ਭਾਵੇਂ ਅਰਲੀ ਸਮਰ ਜਾਂ ਸਪਰਿੰਗ ਤੱਕ ਐਕਸਪੈਕਟੇਸ਼ਨ ਆ ਕਿ ਵੇਰੀਏਬਲ ਰੇਟ ਸ਼ਾਇਦ ਥੋੜ੍ਹੇ ਜਿਹੇ ਘੱਟ ਜਾਣ। ਹੁਣ ਸੋ ਤੁਸੀਂ ਆਹ ਸੋਚੋ ਕਿ ਥੋੜ੍ਹੀ ਜਿਹੀ ਉਮੀਦ ਮਤਲਬ ਰੱਖੀ ਜਾਏ, ਉਮੀਦ ਰੱਖੀ ਥੋੜ੍ਹਾ ਜਿਹਾ ਆਪਣੀ ਲਾਈਫ ਨੂੰ ਥੋੜ੍ਹਾ ਜਿਹਾ ਚੇਂਜਿਸ ਉਹ 'ਚ ਕੀਤੀਆਂ ਜਾਣ। ਹਾਂਜੀ। ਅਤੇ ਕਈ ਮੈਂ ਦੋਸਤ ਮੇਰੀ ਗੱਲ ਹੁੰਦੀ, ਕਈ ਤਾਂ ਫਿਰ ਬਿਲਕੁਲ ਹੌਸਲਾ ਛੱਡੀ ਬੈਠੇ ਹੁੰਦੇ ਨੇ। ਸੋ ਹੌਸਲਾ ਨਾ ਛੱਡਿਆ ਜਾਏ। ਹੁਣ ਆਈ ਥਿੰਕ ਆਪਣੀ ਮੇਨ ਇਹਨੂੰ ਮਤਲਬ ਇਕਨੋਮਿਕ ਪ੍ਰੋਬਲਮ ਨੂੰ ਇਕਨੋਮਿਕ ਪ੍ਰੋਬਲਮ ਰਹਿਣ ਦਿਓ, ਇਹਨੂੰ ਮੈਂਟਲ ਹੈਲਥ ਦੀ ਪ੍ਰੋਬਲਮ ਨਾ ਬਣਾ ਲਓ। ਹਾਂਜੀ। ਅਤੇ ਹੋਰ ਕੋਈ ਤੁਸੀਂ ਜਾਣ ਵੇਲੇ ਮੈਂ ਇੱਕ ਚੀਜ਼ ਜ਼ਰੂਰ ਕਰਨਾ ਚਾਹੁੰਦੀ ਕਿ ਜੋ ਤੁਹਾਨੂੰ ਤੁਸੀਂ ਕੋਈ ਸਿਚੁਏਸ਼ਨ 'ਚ ਆ, ਡੋਂਟ ਡਰੋ ਨਾ ਫੋਨ ਕਾਲ ਕਰਨ ਨੂੰ। ਇਟਸ ਓਕੇ, ਕੋਈ ਗਾਈਡੈਂਸ ਵੀ ਚਾਹੀਦੀ ਆ, ਵੀ ਕੈਨ ਹੈਲਪ ਯੂ। ਤੁਹਾਡੀ ਕੋਈ ਪ੍ਰੀ ਕੰਸਟਰਕਸ਼ਨਸ ਆ ਰਹੀਆਂ ਆ ਜਾਂ ਤੁਹਾਨੂੰ ਆ ਵੀ ਨਹੀਂ ਸਮਝ ਕੇ ਤੁਹਾਨੂੰ ਵੇਰੀਏਬਲ ਰੇਟ ਲਈ ਜਾਂ ਫਿਕਸ ਰੇਟ ਲਈ, ਬਿਕੋਜ਼ ਉਹ ਵੀ ਹੁਣ ਕੁਐਸਚਨ ਆ ਗਿਆ ਨਾ। ਪਹਿਲਾਂ ਤਾਂ ਆਪਾਂ ਨੂੰ ਪਤਾ ਸੀ ਕਿ ਫਿਕਸ ਰੇਟ ਹੀ ਲਓ, ਹੁਣ ਬਿਕੋਜ਼ ਫਿਕਸ ਰੇਟ ਅਤੇ ਵੇਰੀਏਬਲ ਰੇਟ ਦੀ ਗੈਪ ਬਹੁਤ ਘੱਟ ਗਈ ਆ। ਹੁਣ ਆਹ ਕੁਐਸਚਨ ਆ ਕਿ ਅਸੀਂ ਵੇਰੀਏਬਲ ਲਈਏ ਜਾਂ ਫਿਕਸ ਲਈਏ। ਮੇਰਾ ਸਿੰਪਲ ਆਨਸਰ ਆਹ ਆ, if the gap between variable and fixed rate is less than 0.7, try and take variable as long as you qualify. ਤੇ ਸ਼ਮੀਲ ਜੀ ਤੁਸੀਂ ਕਹੋਗੇ why? ਕਿਉਂ ਵੇਰੀਏਬਲ ਲਈਏ? ਜੋ ਹਜੇ ਵੇਰੀਏਬਲ ਤਾਂ ਵੀ ਜ਼ਿਆਦਾ ਆ, ਫਿਕਸ ਨਾ ਲਓ। 0.7 ਵੀ ਜ਼ਿਆਦਾ ਆ, ਕਿਉਂ ਵੇਰੀਏਬਲ ਲਈਏ? ਕਿ ਜੋ ਆਪਾਂ ਨੂੰ ਪਤਾ ਕਿ ਫਿਕਸ ਰੇਟ ਕੱਟਣੇ ਆ, ਵੇਰੀਏਬਲ ਲੈ ਕੇ ਯੂ ਕੈਨ ਫਿਕਸ ਐਟ ਐਨੀ ਟਾਈਮ। ਜਦੋਂ ਫਿਕਸ ਘੱਟ ਗਏ ਤੁਸੀਂ ਫਿਕਸ ਕਰਾ ਲਿਓ। ਬਟ ਆਹ ਆਫ ਕੋਰਸ ਡਿਪੈਂਡ ਕਰਦਾ ਕਿ ਤੁਹਾਡੀ ਰਿਸਕ ਟੋਲਰੈਂਸ ਹੈਗੀ ਆ। ਬਿਲਕੁਲ ਸਹੀ ਗੱਲ ਹੈ। ਤੁਸੀਂ ਆਪਣਾ ਨੰਬਰ ਵੀ ਸ਼ੇਅਰ ਕਰ ਦਿਓਗੇ? ਹਾਂਜੀ, 647-505-8643। ਇੱਕ ਵਾਰ ਫਿਰ ਦੱਸ ਦਿਓ। ਹਾਂਜੀ, 647-505-8643। ਥੈਂਕ ਯੂ, ਬਹੁਤ ਬਹੁਤ ਸ਼ੁਕਰੀਆ। ਥੈਂਕ ਯੂ।